अस्सलामु अलैकुम भैन ते भराओ, मैं तुहाडा अपना जफरी खान ते अज असी मेथी साडी माशाल्लाह जवान हो गई। हां जी, अज असी इहनू आलू नाल व्याउणा है। आलू मेथी, इह साडी मेथी तकरीबन साडे भैणां भरावां ने सारे वीडियो देखे होया मेथी लगी हुई। ला मामा मेथी। अस्सलामु अलैकुम जी सब भैणां भाईआं नू। ला जी उस्ताद जी, विचो करके मामा, विचो करके। इस तरह जी सानू साफ करनी पैनी, बात वो साफ तो होएगी। मैं क्या ध्यान ना लाई, एह बाद उंगल भी वड के कहन हुंदा कि ए भी उगी सी। लेकिन एक गल है भैन ते भराओ, ये जो मेथी पकेगी ना तो कमाल ही पकेगी अल्लाह के हुक्म। मामा इधरों ला, मैं इतों ला। तो ला चादर रख के ना ते खाली ट्रे करके लिया, भी फल जल्दी आ जल्दी एक मिनट ला, क्योंकि जिनी मर्जी असि ला लीए पक के इन्नी हो जानी है, असि जरा थोड़ी ज्यादा ही लावे। वैसे किन्नी डेढ़ किलो हो गई होगी मामा कि नहीं? हाँ जी हो जाएगी। खुशबू ही एडी सोहनी आ रही है, पक के की हाल होना। मैं तो बड़े दिनों तो हालांकि बाजार च मेथी आई हुई है, लेकिन मैं नहीं बाजारों मेथी लिया। उस दिन मेरे घर के कई जने आलू मेथी पकाई है, मैं कहा नहीं मेथी अपनी, तो अल्लाह ने देखो अपनी मेथी कितनी सोहनी उगाती, पूरी पैली लगी मेथी। गोंगलू जी बस तैयार हो रहे हैं, देखो ये साढ़े को उत्ते ही लग गए ने। इस बार छोटे छोटे गोंगलू साढ़े हाल लगे ने, ये भी इंशाला होर पंजा दसा दिन तक तैयार हो जाएंगे, फिर असी बनावांगे गोंगलू गोश्त के नाल चावल। ए पालक, पालक भी वैसे कटने वाली हो गई है मामा, भोली आएगा तो घर वास्ते पालक कटवा ली, उत्तों उत्तों कटवा ली ना पालक जी, घर जाके बनावे पालक गोश्त। मूंगरे भी साढ़े देखो माशाल्लाह किन्ने किन्ने हो गए। सलामुअलैकुम। वालेकुम बासत खान साहिब। सलामुअलैकुम सबको। अजी खान साहब अच्छे की चल रहे हैं? किधर आया है उधरों दी? आज असि बना लगे आलू मेथी। अच्छा जी। ते टमाटर वाला चिकन, चिकन कढ़ाई। ते तू किथे, तेरा ग्रुप किथे? भी बॉस मेनू लग रहा है पता नहीं किथे काम गया आज भी। फिर बॉस नु काम ते पाता जी हैं? ਉਹ ਸਾਡੀਆਂ ਤਨਖਾਹਾਂ ਤਾਂ ਦੇ ਨਹੀਂ ਰਿਹਾ ਸੀਗਾ, ਚੱਲ ਤੂੰ ਆਪਣਾ ਤੇ ਘਰ ਚਲਾ ਘੱਟੋ ਘੱਟ। ਮਾਮਾ ਮੈਨੂੰ, ਮੈਂ ਕਹਿੰਦਾ ਥੋੜੀ ਜਿਹੀ ਹੋਰ ਲਾ ਲਾ। ਓਕੇ ਉਸਤਾਦ, ਲਾ ਲਾ ਤੂੰ ਵੱਡੇ ਦੇਜ ਕੇ ਚੜਾਣੀ ਹੈ, ਇਹ ਪੱਕ ਕੇ ਬਹੁਤ ਥੋੜੀ ਰਹਿ ਜਾਣੀ ਹੈ, ਇਹ ਜਿੰਨੀ ਵੀ ਤੁਸੀਂ ਕਰ ਲਵੋ ਨਾ ਤੇ ਪੱਕ ਕੇ ਇੰਨੀ ਕੁ ਰਹਿ ਜਾਂਦੀ ਹੈ। ਅੱਛਾ, ਤੇ ਉਹ ਬੋਸ ਤੁਹਾਡਾ ਹੁਣ ਕਿੱਥੇ ਵੇ? ਬੋਸ ਨੂੰ ਤਕਰੀਬਨ 5 ਕੁ ਵਜੇ ਛੁੱਟੀ ਹੋਣੀ ਕੰਮ ਤੋਂ। ਅੱਛਾ, ਮਜ਼ਦੂਰੀ ਕਰਦਾ ਕਿਤੇ? ਹਾਂਜੀ, ਅਸਲ ਮੈਨੂੰ ਸ਼ਲਜਮ ਹੀ ਨਜ਼ਰ ਆ ਰਹੇ ਨੇ। ਹਾਂਜੀ, ਸ਼ਲਜਮ ਨਿਕਲ ਆਏ ਨੇ ਸਾਡੇ, ਮਾਸ਼ਾਅੱਲਾ ਸ਼ਲਜਮ ਨਿਕਲ ਆਏ ਨੇ ਸਾਡੇ। दिल करदा मैं लेला हुंदा, मैं कच्ची खा जानी सी। आओ जी, मामा
ਗੰਦ ਫਿਰ ਤੇ ਸਾਈਡ ਤੇ ਨੁੱਕਰ ਤੇ ਹੀ ਨਹੀਂ ਨੁੱਕਰ ਤੇ ਨਹੀਂ ਹੋਏਗਾ ਕੀ ਤੂੰ ਵੀ ਸਮਝਿਆ ਲਗਾ ਕਾਵੇ ਵਾਲਾ ਕਾਫੇ ਮੈਂ ਕਦੀ ਨੋਟ ਨਹੀਂ ਕੀਤਾ ਵਾਕਈ ਮੈਨੂੰ ਲੱਗ ਰਿਹਾ ਜਿਵੇਂ ਪੂਰੀ ਕਾਪੀ ਪਿਆ ਜਾ ਯਾਰ ਕਾਵਾ ਤੈਨੂੰ ਪਿਆ ਦਿੰਦੇ ਆ ਚਲੋ ਪਹਿਲੇ ਆ ਮਾਮਾ ਇਹ ਤੇ ਟਾਈਮ ਬੜਾ ਲੱਗਣਾ ਯਾਰ ਉਸਤਾਦ ਜੀ ਅੱਜ ਖਾਣੀ ਹੈ ਹਿਸਾਬ ਲਾ ਲਿਓ ਜੇ ਮੈਂ ਉਹੀ ਤੇ ਕਹਿ ਰਿਹਾ ਨਹੀਂ ਉਹ ਜੇ ਉਹ ਜਿਵੇਂ ਵੱਡੀ ਸੀ ਉਵੇਂ ਤੁਸੀਂ ਉਹ ਰੱਖਣੀ ਸੀ ਨਾ ਤੁਸੀਂ ਖਿਲਾਰ ਦਿੱਤੀ ਹੈ ਆ ਕੇ ਜਿਵੇਂ ਭਾਣ ਬਸ ਸਲਾਮ ਭੁੱਲੀ ਆ ਗਏ ਹਾਂਜੀ ਮੈਂ ਕਹਿ ਰਿਹਾ ਕੰਮ ਬਹੁਤ ਜ਼ਿਆਦਾ ਹੈ ਤੇ ਬੰਦੇ ਅਸੀਂ ਘੱਟ ਹੈਗੇ ਅਗਰ ਤੁਸੀਂ ਕਹੋ ਤੇ ਬੋਸ ਨੂੰ ਬੁਲਾ ਲਾ ਬੋਸ ਤੇਰਾ ਕਿੱਥੇ ਉਸੇ ਕੰਮ ਦੇ ਨਹੀਂ ਗਿਆ ਉਹਨੂੰ ਜਦੋਂ ਪਤਾ ਲੱਗਣਾ ਮੈਂ ਮੇਥੀ ਦਾ ਠੇਕਾ ਪੜਿਆ ਉਹਨੇ ਇੰਜ ਛੁੱਟੀ ਕਰਕੇ ਆਇਆ ਕਰ ਫੋਨ ਜ਼ਰਾ ਕਿੱਥੇ हेलो किधर हो बोस जी काम ते हैं यार मैं बोस जी मैं तुम्हें एक मशवरा दवा छुट्टी कर लूंगा क्यों ओ मैं इत्थे मेथी का ठेका भर लिया 3000 रुपए च किस चीज का मेथी है आयो आ रहा मैं आ रहा आ रहा रुक उधर ही रुक कर मैं आ रहा हां की कह रहे कहता मैं तो इथे पनीर तेरी फेर रहा अच्छा आज तो ऐसी पकाया भी कुछ नहीं आज कड़ी खुशबू ते आ रहे ने समझो बाहर लो जी आ गया मैं खोप खा बोस की हो गया यार बुलाया मैं आ गया ड्यूटी छड़ के आया यार केड़ी ड्यूटी कर रहे हैं तू तेरे काम ते लगा है तू की हिफाजत करता हूं खेतों की हिफाजत के कान उठा रहे हैं सब तन्नू किस तरह पता मैं तेरे गाटा तो लगा के जमे तू उठे स्टैचू बन के खलोता हसा ते कान ही सी आन दे रहा बस इतना ही उस फसल दी रखवाली कर रहा है जिथे कान आंदे ही नहीं पठियां दी रखवाली कर रहे है तेरे नाल दा तीसरा किथे वे यार बोस यार गया ते मेरे नाल ही सी पर वापसी मैं कल्ला ही आया पता नहीं किधर रह गया नहीं तू आप तो जॉब पे थे ना वो मेरे साथ वाला वो जो ऑफिस है वो उसका है अच्छा वे वो भी किसे बनया होएगा कां उड़ान वाला क्यों एग्जैक्ट कहां लगेगा बोस ਚੰਗਾ ਬੰਦਾ ਯਾਰ ਤੂੰ ਉੱਥੋਂ ਪੈਦਲ ਆ ਰਿਹਾ ਮਰੀਦ ਕਿਉਂ ਮੈਂ ਤੈਨੂੰ ਜ਼ਰਾ ਵੀ ਖਿਆਲ ਨਹੀਂ ਹੈਗਾ ਮੇਰਾ ਉਹ ਯਾਰ ਮੈਂ ਭੁੱਲ ਗਿਆ ਯਾਰ ਤੂੰ ਮੇਰੇ ਨਾਲ ਤੇ ਚੱਲ ਨਾਲ ਵਾਲਾ ਤੇ ਆਫਿਸ ਹੈ ਤੇਰਾ ਹਾਲਾਂਕਿ ਮੈਂ ਮਾਰ ਦੇਣੀ ਸੀ ਲੇਕਿਨ ਤੂੰ ਬਹੁਤ ਛੋਟਾ ਹੈਗਾ ਅਸਲਾਮ ਅਲੈਕੁਮ ਖਾਨ ਸਾਹਿਬ ਕਦਲੀ ਲੜੀ ਜਾਣਦੇ ਤੁਸੀਂ ਕੀ ਹੋਇਆ ਤੁਹਾਨੂੰ ਬਾਈ ਹੈ ਦੀ ਮਾਮਾ ਜੀ ਕੀ ਹਾਲ ਹੈ ਜੀ ਭਕਾਨਾ ਜੀ ਕਿੱਧਰ ਨੇ ਓਹੋ ਸੋਰੀ ਮਾਨਾ ਜੀ ਦੂਰੋਂ ਹੀ ਇੰਨਾ ਆਇਆ ਉਹ ਨਾ ਹੀ ਭੁੱਲ ਗਿਆ ਤੁਹਾਨੂੰ शोरमा बना रहे तू मरीद के लैन की गया पहली जी कितने खलोता सी खान साहब गल भला की है ਇਹਦਾ ਪੈਂਪਰ ਨਾ ਉੱਥੋਂ ਮਿਲਦਾ ਉੱਥੇ ਮੈਨੂੰ ਭੇਜਦਾ ਸੀ ਮੈਂ ਉਹ ਪੈਦਲ ਟੋਲ ਕੇ ਥੱਕ ਗਿਆ ਪੈਂਪਰ ਨਹੀਂ ਮਿਲਿਆ ਮੈਨੂੰ ਫਿਰ ਮੈਨੂੰ ਯਾਦ ਆਇਆ ਬੋਸ ਤੇ ਤੁਹਾਡਾ ਹੀ ਆ ਕੀ ਇਹ ਮੈਨੂੰ ਪਹਿਲੇ ਅੱਜ ਇਹ ਤੇ ਜ਼ਰਾ ਕਲੀਅਰ ਕਰੋ ਬੋਸ ਤੇ ਹੈਗਾ ਲੇਕਿਨ ਅਸੀਂ ਮੰਨਦੇ ਨਹੀਂ ਹੈਗੇ ਤੇ ਫਿਰ ਤੁਸੀਂ ਬੋਸ ਨਾਲ ਕਹੋ ਉਹਨੂੰ ਤੁਸੀਂ ਸ਼ਾਗਿਰਦ ਕਹੋ ਉਹ ਵੀ ਅੱਛਾ ਨਹੀਂ ਲੱਗਦਾ ਹਾਂ ਬੋਸ ਦੱਸ ਦੇ ਕੋਈ ਤੂੰ ਫੱਥਾ ਹੋ ਗਿਆ ਨਾਲ ਯਾਰ ਉਹ ਖਾਨ ਸਾਹਿਬ ਹੂੰ ਯਾਰ ਕੋਈ ਕੱਪੜੇ ਦੇ ਦੋ ਇਹ ਆਫਿਸ ਡਰੈਸ ਮੈਂ ਅੱਛਾ ਨਹੀਂ ਲੱਗ ਰਿਹਾ ਉਹ ਤੂੰ ਕੋਈ ਸ਼ਰਟ ਪਾ ਲੈ ਮੇਰੀ ਮੇਰੀ ਸ਼ਰਟ ਮਾਸ਼ਾਅੱਲਾ ਤੈਨੂੰ ਸ਼ਰਟ ਦੋ ਆ ਮੇਰੀ ਸ਼ਰਟ ਪਾ ਲੈ ਤੇ ਗੋਡਿਆਂ ਤੱਕ ਆ ਜਾਏਗੀ ਤੈਨੂੰ ਤੂੰ ਮਾਸ਼ਾਅੱਲਾ ਕਹਿੰਦਾ ਬਹੁਤ ਬੁਰਾ ਲੱਗਿਆ ਉਹਦੇ ਚ ਅਖਬਾਰ ਬਲੇਟ ਲੈ ਖਾਨ ਸਾਹਿਬ ਦੇਖ ਲਓ ਕੋਈ ਐ ਤੇ ਦੇ ਦਿਓ ਮੈਨੂੰ ਕੱਪੜੇ ਫੇਰ ਕੱਪੜੇ ਮੈਂ ਤੈਨੂੰ ਮੇਰੇ ਕੱਪੜੇ ਆਉਣੇ ਕੋਈ ਨਹੀਂ ਜੇ ਮਾਨੇ ਨੂੰ ਕਹੋ ਨਾ ਕੋਈ ਮਾਨੇ ਜੇ ਭਾਈ ਨਾ ਹਾਂਜੀ ਯਾਰ ਕੋਈ ਸ਼ਰਟ ਤੇ ਮੇਰੀ ਵੇਖ ਕਿੰਨੇ ਪਾਣੀ ਪਾਣ
ਆ ਬੌਸ ਨੇ ਪਾਉਣੀ ਪਾਣੀ ਨੂੰ ਤਾਂ ਗੋਟੇ ਤੱਕ ਹੀ ਆਣੀ ਤੇ ਪੱਤੇ ਬਾਦ ਕੱਟੇ ਨੇ ਤੇ ਉਹ ਬੰਦ ਨੇ ਅਜੇ ਕਰਨੇ ਨੂੰ ਪੱਤੇ ਬਣ ਕੇ ਦੇ ਪਿੱਛੇ ਦੋ ਕ ਲੇਲੇ ਛੱਡ ਦੇ ਹਾਂ ਮੈਂ ਸਹੀ ਫਿਰ ਮੈਂ ਲੈ ਕੇ ਆਤੋਂ ਹਾਂ ਓਕੇ ਮਹਾਰਾਜ ਜੀ ਲਿਆ ਮਤਲਬ ਤੁਸੀਂ ਚਾਹੁੰਦੇ ਹੋ ਕਿ ਸਾਰਾ ਖਾਈਏ ਬੱਕਰਾ ਸਿਰਫ ਪੈਰ ਰਹੀਏ ਇਹਦਾ ਹੈ ਅੱਗੇ ਬਹੁਤ ਉਹਦਾ ਕਰ ਦੇ ਅੱਛਾ ਯਾਰ ਦੇਖੋ ਤੁਹਾਡਾ ਬੌਸ ਹੈ ਮੇਰਾ ਤੇ ਨਹੀਂ ਨਾ ਕੋਈ ਉਹਦੇ ਨਾਲ ਮਜ਼ਾਕ ਕਰਨਾ ਬਣਦਾ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਤੇ ਬਾਕੀ ਵੈਸੇ ਬੌਸ ਦਾ ਜਿਹੜੇ ਸਾਰੇ ਭਰਾ ਨੇ ਮਾਸ਼ਾਅੱਲਾ ਫੁੱਟਬਾਲ ਦੇ ਪਲੇਅਰ ਨੇ ਹਾਂ ਬਸ ਐਵੇਂ ਕਿ ਇਹਨਾਂ ਨੂੰ ਖਿਡਾਉਣ ਵਾਲਾ ਕੋਈ ਹੋਵੇ ਉਹ ਗੇਂਦੀ ਸੁੱਟ ਕੇ ਦੇ मेनु बुलाया कोई पैसे शैसे लभणगे कि नहीं बेफिकर रह वेख लो रोटी लभ दी मेथी धुप रही है एक पानी मारे एक पानी होर मार मामा छानना लिया उधर करिए हां साहब कदों खाली करना जे मैं बोस नूं नहाना भी देगा नहीं बोस ਉਹ ਤੇਰੇ ਜਾਦੂ ਹਾਂਜੀ ਪਕਾਨਾ ਜੀ ਸੋਰੀ ਉਹ ਮਾਨਾ ਜੀ ਚਾਰ ਸਾਲ ਦੀ ਛੱਡ ਜਾਂਦੀ ਸੀ ਚਾਰ ਸਾਲ ਦੇ ਬੱਚੇ ਦੀ ਸੀ ਨਹੀਂ ਨਹੀਂ ਚਾਰ ਸਾਲ ਇਹਨੂੰ ਉਹ ਵੀ ਖੁੱਲੀ ਹੈ ਮੈਨੂੰ ਲੱਗਦਾ ਹੈ ਵੀ ਐਕਸਟਰਾ ਲਾਰਜ बकरा माली छतरा छतरा नहीं खल च बेड़ी है मामा किन्ने पानी मारे नी तीसरा है जी लियाओ सुटो दे विच माने आलू वहा के छिल्ली आलू ज्यादा ना हो जाए छेवा आलू लिया मामा इधर जी तो नाजरीन मेथी हमारी हो गई है तो मम्मी ने थोड़ा लसन अदरक वगैरह भी कर ले क्योंकि इस तो बगैर तो नहीं बनना वो ये अपने मुताबिक शायद फड़ी दी कख है पाप चल इतना मजा नहीं आया बॉस करो ना बॉस छोटी छुरी लेके आ बड़ी फट रही छुड़ी दे काम करिए बोस हां जी अज किन्ने काम फड़े अज नहीं फड़े यार हां जी हां साहब मैं जल्दी लसन बनाओ बड़ा फड़ गया चिकन कढ़ाई असी बना रहे हैं टमाटर वाली ओदे सिर्फ लसन अदरक ते टमाटर बस बस ते की पक रहे हैं की पक रहे हैं चिकन कढ़ाई बहुत दूर ते नहीं खांदा यार खानसा भी पूरी करनी है नहीं बहुत है बस ये बहुत है बस आ जावे मौज दा घोड़ा बस ए करो लसन छिलो यार
ਬੋਸ ਦਾ ਘੋੜਾ ਆਪਣਾ ਨਿੱਗੀ ਜੀ ਘੋੜੀ ਵਰਗਾ ਮੂਸ ਚੰਗਾ ਰਿਹਾ ਮੈਨੂੰ ਪਵਾ ਦੇ ਗੂਗਲ ਹੈ ਤੇਰੀ ਬੜੀ ਗੱਲ ਹੋਈ ਸੀ ਤੈਨੂੰ ਹੀ ਆਖਣ ਆਈ ਸੀ ਬਾਰ ਬਾਰ ਅਸਦ ਇਹਨੇ ਆਸਤਾ ਆਸਤਾ ਨਾ ਆਪਣੀ ਵਾਰ ਵੀ ਲਾ ਲੈਣੀ अदरक दी टेंड करदा पे चादर चादर ला दे मैं वापस भी करनी हूं जो भी काम करो तसल्ली बख्श अच्छा तनखा दें टाइम तसल्ली बख्श नहीं तेन याद आंदा ਸਾਜਲ ਜਲਦੀ ਅਤਰਕ ਕੱਟ ਲਾ ਮੈਂ ਤਾਂ 9000 ਵੀ ਪਿਆਣਾ ਹੈ ਕੀ 9000 ਗਾਇਸ ਸਾਡਾ ਚਿਕਨ ਆ ਗਿਆ ਜਰਾ ਨੂੰ 2 ਕੁ ਮਿੰਟ ਇੱਥੇ ਰੱਖੀਏ ਜਰਾ ਤਾਂ ਕਿ ਖੁਸ਼ਕ ਹੋ ਜਾਏ ਕੜਾਈ ਲਿਆ ਇਹਨੂੰ ਜਰਾ ਕੁੱਟੋ मोटिया मोटिया तूरिया छिलो दरा छिल छिल हंडी ना रोड दी चादर इन्नी भारी लैती मैं लगता तुहाडे बॉस ने इत्थे रोटी खांदे नाल ही इक टोकरी जी कढ के ते गलियां च कहण लग पणा आंडे गरम आंडे इहो जी चादर दी इहने बुक लमारी सही गल है आहो लो जी साड़ी कढ़ाई ते ऑयल असी बनाने लगे हैं टमाटर वाला चिकन इहदे चों असी ऑयल कढ़ लांगे बाद च लसन पीसने को मैं जो बुढ़ा बाबा को टंडे नहीं ये बाहर निकल जा रहे नहीं हाथ रखो मैं इसको ऐसे नीचे रख लो नीचे रख ले कोई बात ऐसे हाथ रख के हाँ जी हाँ जी वो भी दे आओ हाँ जी बिस्मिल्लाह मैं सही ऑयल पाया थी क्योंकि चिकन गया था जल्दी करो क्या खूबसूरत खुशबू आ रही है ताजी हाँ जी मामा आलू में से कैसी चीज बना रही है देख कीज ओ जड़ी की ये नॉनस्टिक वाली नहीं बड़ी ओ हाँ जी भाई साहब हाँ जी किधर गया जे बॉस हले भी बचपन ही गया किधर बॉस लो जी ए वेखो साडा चिकन हले आ गया हुण असीं इहदे च पावांगे अदरक लसुण
ਵਾਸਦੇ ਮਾਮਾ ਹਰੀਆਂ ਮਰਚਾਂ ਤੇ ਦਿਓ ਯਾਰ ਮੈਂ ਤੈਨੂੰ ਕਿਹਾ ਸੀ ਇਹਨੂੰ ਨਾ ਸਾਫ ਕਰੀਂ ਸੀ ਮੈਂ ਡਾਲੋ ਡਾਲੋ ਨਾ ਸਾਫ ਕਰਦਾ ਰਿਮੋਸ ਨੂੰ ਪਟਾਣੀ ਸੀ ਐ ਸੋਰੀ ਆ ਅੱਛਾ ਪਹਿਲੇ ਸਾਡੇ ਕੋਲ ਤੇ ਪੁੱਛ ਲੈ ਕਿ ਫਿੱਕੀ ਐ ਕਿ ਨਹੀਂ ਤੂੰ ਆਪ ਹੀ ਸੋਰੀ ਕਰ ਦੇਣਾ ਮੈਨੂੰ ਲੱਗਦਾ ਮੈਨੂੰ ਪਤਾ ਲੱਗ ਹੀ ਜਾਂਦਾ ਕਿ ਮੈਂ ਫਿੱਕੀ ਕੀਤੀ ਇਸ ਵਿੱਚ ਪਾਣੀ ਥੋੜਾ ਸਾ ਠਹਿਰ ਜਾ ਇੱਧਰ ਲਿਆ ਇਹ ਦੇਖੋ ਇਧਰ ਅਦਰਕ ਲਸਣ ਦੇ ਵਿੱਚ ਕਿਆ ਖੂਬਸੂਰਤ ਚਿਕਨ ਭੁੱਜ ਗਿਆ ਮੈਨੇ ਵੀ ਥੋੜਾ ਪਾਣੀ ਲਾਣਾ ਇਹ ਬੋਸਲ ਵੇਖੇ ਆਪਣੇ ਮੂੰਹ ਦੇ ਮੁਤਾਬਕ ਨਹੀਂ ਸ਼ਾਇਦ ਪੀਤਾ ਮੈਂ ਦੇਖਾਂ ਮਾਸਟਰ ਸਾਹਿਬ ਨੂੰ ਫ੍ਰਿਜ ਵਿੱਚ ਜੋ ਮਿਲ ਰਿਹਾ ਹੈ ਪੀ ਜੋ ਧਿਆਨ ਨਾਲ ਪੀਣਾ ਉਹਨਾਂ ਜ਼ਹਿਰ ਵੀ ਕੋਲ ਕੇ ਰੱਖਿਆ ਹੀ ਹੈ ਚਲੋ ਜੀ ਪਾਣੀ ਪਾਣੀ ਉਹਦੇ ਨਾਲ ਤੇ ਠੀਕ ਹੋ ਜਾਏ ਪਾ ਹੈ ਗਿਆ ਪਾਣੀ ਠੀਕ ਹੈ ਭਗਾਨਾ ਜੀ ਸਬਜ਼ ਮਰਚਾਂ ਲਿਆਓ ਐ ਜੀ ਇੱਕ ਹਸਬੇ ਜ਼ਾਇਕਾ ਨਮਕ ਅਸੀਂ ਪਾਵਾਂਗੇ ਮੇਰੀ ਚਮਚ ਛੋਟੀ ਹੈ ਲੋਕਾਂ ਲੱਗਦਾ ਹੋਰ ਜ਼ਿਆਦਾ ਪੈ ਗਿਆ ਹੈ ਜਿਸ ਤਰ੍ਹਾਂ ਕਰੋ ਨਮਕ ਜਿਸ ਤਰ੍ਹਾਂ ਕਰੋ ਚਮਚ ਬੋਸ ਨੂੰ ਦਿਓ ਨਾ ਉਹ ਵੀ ਛੋਟਾ ਹੀ ਹੈ ਉਹਨੇ ਵੀ ਤੇ ਦੋ ਥਾਂ ਚੁਗਣੀ ਹੈ ਇਹ ਵੀ ਦੋ ਥਾਂ ਚੁਗਣੀ ਹੈ ਸਾਡੀ ਕਾਲੀ ਮਿਰਚ ਆ ਗਈ ਕਦੀ ਤੁਸੀਂ ਟਰਾਈ ਕਰਨਾ ਇਨਸ਼ਾਅੱਲਾ ਬਹੁਤ ਆਊਟ ਕਲਾਸ ਖਾਣਾ ਬਣੇਗਾ ਹਸਬੇ ਜ਼ਾਇਕਾ ਅਸੀਂ ਲਾਲ ਮਿਰਚ ਵੈਸੇ ਇਹ ਸਾਡੇ ਚ ਪਾਈ ਦੀ ਨਹੀਂ ਲੇਕਿਨ ਹੁਣ ਮੇਰੇ ਬੱਚੇ ਜਿਹੜੇ ਨਾਲ ਨੇ ਉਹ ਵਿਚਾਰੇ ਸਾਰੇ ਤਿੱਖਾ ਖਾਂਦੇ ਨੇ ਤੋ ਇਸ ਕਰਕੇ ਫਿਰ ਥੋੜ੍ਹੀ ਜਿਹੀ ਮਿਰਚ ਮੈਂ ਐਡ ਕਰ ਦਿੰਦਾ ਕਲਵੰਜੀ ਖਾਨ ਸਾਹਿਬ ਚੀਨੀ ਨਹੀਂ ਹੈਗੀ ਚੀਨੀ ਕਿਉਂ ਮੈਂ ਕਿਹਾ ਸਾਡੇ ਨਾਲ ਵੀ ਇੱਕ ਬੱਚਾ ਹੈਗਾ ਸੋਰੀ ਇਹ ਕੀ ਗੱਲ ਸੀ ਬੋਸ ਬੋਸ ਇੱਧਰ ਆ ਤੇਰੀ ਨਜ਼ਰ ਤਾਰਾ ਹੁਣ ਪਹਿਲੇ ਲੱਗ ਤੇ ਲੈਣ ਦੇ ਮੇਰਾ ਫੜ ਪਲੇਟਾਂ ਬਸ ਤੇ ਪਲੇਟਾਂ ਫੜ ਬੋਸ ਬਾਹਰ ਚੌਲ ਮੰਡੀ ਤੇ ਆ ਦੋਵੇਂ ਪਲੇਟਾਂ ਚ ਪਵਾ ਕੇ ਯਾਰ ਕਿਸੇ ਗੱਲ ਤੇ ਛੱਡ ਦੇ ਉਹਨੇ ਤੇਰੀ ਮਿਹਰਬਾਨੀ ਮੈਨੂੰ ਪਤਾ ਨਹੀਂ ਕਿਉਂ ਜ਼ਹਿਰ ਜ਼ਹਿਰ ਲੱਗ ਰਿਹਾ ਦੇ ਦੇਗਾ ਤੇਰੇ ਪੈਸੇ ਤੈਨੂੰ ਤੁਹਾਡਾ ਬੋਸ ਹੈ ਕਿ ਮਜ਼ਾਕ ਹੈ ਮਾਣਾ ਜੀ ਮਜ਼ਾਕ ਹੀ ਹੈ ਸਾਡੇ ਵਾਸਤੇ ਜਿਹੜਾ ਉਹ ਤੁਹਾਡੀ ਲਾਈਨ ਹੈਗੀ ਨਾ ਹੈਂਡ ਵਾਸ਼ ਉਹ ਖਾਸ ਤੌਰ ਤੇ ਇਹਨੂੰ ਤੁਸੀਂ ਕਿਹਾ ਕਰੋ ਹੈਂਡ ਵਾਸ਼ ਕਰਕੇ ਆਣੇ ਨੇ ਤੇ ਜਾਂਦੀ ਵਾਰੀ ਵੀ ਕਰਕੇ ਜਾਣਾ ਤੇ ਜੇ ਸਾਬਣ ਨਾਲ ਕਰਨੇ ਹੋ ਫਿਰ ਸਾਬਣ ਵੀ ਤੂੰ ਬਾਅਦ ਚ ਧੋ ਕੇ ਜਾਣਾ ਇਹ ਜੀ ਸਾਡੇ ਟਮਾਟਰ ਬਾਕੀ ਇਸ ਟਾਈਮ ਤੇ ਬਹੁਤ ਠੰਡ ਹੋਈ ਹੋਈ ਹੈ ਠੰਡ ਦਾ ਟਮਾਟਰ ਨੂੰ ਵੇਖ ਕੇ ਬੋਸਲ ਵੇਖ ਕੇ ਉਹਨੇ ਕੁਛ ਵੀ ਨਹੀਂ ਪਾਇਆ ਬਹੁਤ ਤੁਹਾਡਾ ਤੁਹਾਡੇ ਤੋਂ ਫਿੱਟ ਹੈਗਾ ਪਰ ਉਹਨੂੰ ਠੰਡ ਨਹੀਂ ਲੱਗਦੀ ਤੁਸੀਂ ਕਦੇ ਛੋਟਾ ਰਹਿ ਗਿਆ ਤੁਸੀਂ ਕੁੱਤਿਆਂ ਦੀ ਦੌੜ ਚ ਭੇਜ ਰਹੇ ਲੋ ਫਿੱਟ ਲੈ ਨਹੀਂ ਮੈਂ ਇਕੱਠਾ ਇਹ ਬੋਸ ਏਟੀਐਮ ਮਸ਼ੀਨ ਤੇ ਜਾਵੇ ਕਾਰਡ ਵਿੱਚ ਰਹਿ ਜਾਵੇ ਬਾਹਰ ਖਲੋਤਾ ਰਹਿੰਦਾ ਸਾਈ ਦਿਨ ਦਿਹਾੜੀ ਬੈਂਕ ਬੰਦ ਹੁੰਦਾ ਸਵੇਰੇ ਖੁੱਲੇਗਾ ਤੇ ਕਾਰਡ ਲੈ ਕੇ ਜਾਵਾਂਗੇ ਇਹ ਜੀ ਸਾਡੇ ਟਮਾਟਰ ਆ ਗਏ ਨੇ ਕਮ ਸੇ ਕਮ 2 ਕਿਲੋ ਚਿਕਨ ਦੇ ਵਿੱਚ 3 ਕਪਾ ਟਮਾਟਰ ਕਿਲੋ ਟਮਾਟਰ ਤੁਸੀਂ ਪਾ ਲਓ ਟਮਾਟਰ ਮੁਰਗੀ ਜਾਂ ਮੇਰੇ ਖਿਆਲ ਨਾਲ ਬਸ ਜਿੰਨੀਆਂ ਬੋਟੀਆਂ ਹੋਣੀਆਂ ਟਮਾਟਰ ਪਾ ਲਓ ਚੈੱਕ ਤੇ ਕਰ ਕਰ ਦੇਖੋ ਜੀ ਜ਼ਰਾ ਕਿਆ ਖੂਬਸੂਰਤ ਟਮਾਟਰਾਂ ਦਾ ਹਾਲਾਂਕਿ ਮੇਰਾ ਦਿਲ ਕਰ ਰਿਹਾ ਕਿ 2-4 ਟਮਾਟਰ ਹੋਰ ਪਾਵਾਂ ਮੈਂ ਕਿਉਂਕਿ ਕੜਾਈ ਟਮਾਟਰ ਮੇਰੇ ਕੋਲ ਰਿਹਾ ਨਹੀਂ ਸੀ ਜਾ ਰਿਹਾ ਭੈਣ ਤੋਂ ਭਰਾਓ ਮੈਂ ਇਸ ਲਈ ਟਮਾਟਰ ਹੋਰ ਪਾ ਲਿਆ ਕਿਉਂਕਿ ਮੇਰਾ ਦਿਲ ਕਰ ਰਿਹਾ ਸੀ ਕਿ ਟਮਾਟਰ ਇਹ ਤੁਹਾਨੂੰ ਸਾਰਿਆਂ ਨੂੰ ਲੱਗ ਰਿਹਾ ਹੋਏਗਾ ਕਿ ਜਿਸ ਤਰ੍ਹਾਂ ਮਤਲਬ ਖੱਟਾ ਸਾਲਣ ਹੋਏਗਾ ਲੇਕਿਨ ਨਹੀਂ ਕਦੀ ਵੀ ਨਹੀਂ ਹੋਏਗਾ ਲਓ ਜੀ ਬਸ ਇਹਦੇ ਜਾਂ ਮੇਰਾ ਪੁੱਤਰ ਨਾ ਇੱਕ ਚਮਚਾ ਲਿਆ ਦੇ ਖਾਲੀ ਬੇਸਕੀ ਦੀ ਮਾਰੀ ਜਾ ਖੁਸ਼ ਤੇ ਕਰੇ ਹੁਣ ਖਲੋਤਾ ਹੋਇਆ ਉੱਥੇ ਨਾਲ ਬੋਸ ਨੂੰ ਗੁੰਗਾ ਸਟਾਪ ਤੇ ਲਾਇਆ ਉਦੋਂ ਤਾਂ ਬੋਲਦੀ ਠੰਡ ਲੱਗ ਰਹੀ ਹੈ ਯਾ ਸ਼੍ਰੀਲੰਕਾ ਹੀ ਚੜੇਲ ਲੱਗ ਰਹੀ ਮੈਨੂੰ ਜਦੋਂ ਹਾਂਡੀ ਪੱਕ ਜਾਵੇ ਇਹੋ ਜਿਹਾ ਚੁੱਕ ਕੇ ਵੀ ਦੱਸ ਜਾਂਦਾ ਮਾਮਾ ਸੋਰੀ ਕਹਿ ਦੇ ਤੂੰ ਵੀ ਲੋ ਜੀ ਇਹ ਹੁਣ ਅਸੀਂ 5-10 ਮਿੰਟ ਦਾ ਦਮ ਦੇਾਂਗੇ ਫਿਰ ਇਹਨਾਂ ਦੇ ਛਿਲਕੇ ਵੀ ਹਾਲੀ ਕੱਢਨੇ ਨੇ
ਜੇ ਛਿਲਕੇ ਚੱਲਣ ਦੇਵਾਂਗੇ ਮੁੰਡੇ ਖੁੰਡੇ ਨੇ ਆਪੇ ਹੀ ਖਾਂਦਿਆਂ ਖਾਂਦਿਆਂ ਕੱਢ ਲੈਣ ਤੇ ਨਾਲ ਤਾਂ ਬਾਹਰ ਨੀ ਸਾ ਗਈ ਆਹੋ ਜੀ ਉਧਰ ਅਸੀਂ ਆਲੂ ਮੇਥੀ ਵਾਲੇ ਪਾਸੇ ਹੋਈ ਇਹ ਸਾਡਾ ਪਿਆਜ਼ ਹੈ ਜੀ ਇਹ ਜੀ ਅਸੀਂ ਆਲੂ ਮੇਥੀ ਦਾ ਬਣਾ ਰਹੇ ਨਮਕ ਪਾਇਆ ਟਮਾਟਰਾਂ ਦੇ ਉੱਤੇ ਇਹ ਸੁਰਖ ਮਿਰਚ ਥੋੜ੍ਹੀ ਜਿਹੀ ਜ਼ਰਾ ਇਹਦੀ ਜ਼ਿਆਦਾ ਪਏਗੀ ਕਿਉਂਕਿ ਮੇਥੀ ਹੈਗੀ ਇੱਕ ਚਮਚ ਭੂੜਾ ਮਿਰਚ ਹਲਦੀ ਕਾਲੀ ਮਿਰਚ ਕਲਵੰਜੀ ਆ ਗਈ ਸਾਡੀ ਥੋੜਾ ਜਿਹਾ ਗਰਮ ਮਸਾਲਾ ਬਹੁਤਾ ਨਾ ਦੇਖਾ ਹੋ ਜਾਵੇ ਸੀ ਸੀ ਕਰਦੇ ਹੋ ਪਰ ਇਹਦੇ ਪਤਾ ਵੀ ਲੱਗਣਾ ਵੈਸੇ ਮੈਨੂੰ ਪੱਕਾ ਨਹੀਂ ਪਤਾ ਕਿਸੇ ਹੋਰ ਕੋ ਵੀ ਪੱਕਾ ਕਰ ਲੈਣਾ ਭੈਣ ਦੇ ਭਰਾਓ ਮੈਂ ਵੈਸੇ ਸੁਣਿਆ ਕਿ ਇਸ ਤਰ੍ਹਾਂ ਪਿਆਜ਼ ਭੁੱਜ ਰਿਹਾ ਹੋਵੇ ਜਾਂ ਲਸਣ ਅਦਰਕ ਭੁੱਜ ਰਹੀ ਹੋਵੇ ਤੁਸੀਂ ਇਹ ਖੁਸ਼ਬੂ ਲਵੋ ਨਾ ਤੇ ਇਨਸਾਨ ਦੀਆਂ ਦਿਮਾਗ ਦੀਆਂ ਨਸਾਂ ਖੁੱਲਦੀਆਂ ਨੇ ਨਾਲੇ ਨਜ਼ਲਾ ਜ਼ੁਕਾਮ ਵੀ ਹੋਵੇ ਤੇ ਠੀਕ ਹੋ ਜਾਂਦਾ ਲੈ ਆ ਜਲਦੀ ਲੈ ਆ ਸੌਂਗ ਸਾਰਾ ਖੁੱਲੇ ਤੇਰਾ ਦਿਮਾਗ ਖੁੱਲੇ ਇਹ ਸਾਡਾ ਪਿਆਜ਼ ਹੈ ਇਹ ਸਾਡੇ ਟਮਾਟਰ ਆ ਗਏ ਨਾਲ ਮਸਾਲਾ ਉਹ ਦਿਓ ਜੀ ਜਰਾ ਅਦਰਕ ਲਸਣ ਹਰੀਆਂ ਮਿਰਚਾਂ ਇਹ ਇਹ ਕੁੱਟੀਆਂ ਇਹ ਜੀ ਅਦਰਕ ਲਸਣ ਤੇ ਹਰੀਆਂ ਮਿਰਚਾਂ ਕੁੱਟੀਆਂ ਨੇ ਮੈਂ ਦੋਵਾਂ ਥੋੜਾ ਥੋੜਾ ਪਾਣੀ ਮਾਰ ਕੇ ਤੇ ਉਸ ਤੇਰੇ ਵਾਸਤੇ ਟਮਾਟਰ ਰੈਡੀ ਨੇ ਏਡੀ ਆਰਾਮ ਨਾਲ ਚਮਚ ਮਾਰ ਰਹੇ ਉਹਨੂੰ ਦਰਦ ਹੋ ਰਿਹਾ ਕਲਰ ਹੀ ਤੁਸੀਂ ਦੇਖੋ ਨਾ ਇਹ ਕਲਰ ਹੀ ਵੇਖੋ ਕਲਰ ਹੀ ਵੇਖੋ ਸਾਲਨ ਦਾ ਕੈਸਾ ਖੂਬਸੂਰਤ ਹੈ ਇਹ ਦੇਖੋ ਜ਼ਰਾ ਮੈਂ ਕਹਿੰਦਾ ਚਿੱਟੇ ਚੌਲ ਹੋਣ ਨਾ ਚਿੱਟੇ ਚੌਲ ਨਹੀਂ ਮੇਥੀ ਜਿਹੜਾ ਮੋਟਾ ਆਲੂ ਤਾਜ਼ੀ ਕੱਟ ਕੇ ਮੈਨੂੰ ਦੇ ਦਿਆ ਜੀ ਤੂੰ ਵੇਚਣ ਜਾਣੇ ਨਹੀਂ ਮੈਂ ਇਹਨਾਂ ਨੂੰ ਬਣਾ ਕੇ ਲਿਆਵਾਂਗਾ ਅੱਛਾ ਮੈਂ ਸਮਝਿਆ ਮਾਮਾ ਬਾਰਾਂ ਟੈਣੀ ਖੇਲ ਕਿੰਨੇ ਤੇ ਆਲੂ ਹੈ ਨੇ ਖਾਨ ਸਾਹਿਬ ਇੱਕ ਆਲੂ ਮੈਨੂੰ ਦੇ ਦੇਣਾ ਮੈਂ ਬੋਸ ਨੂੰ ਵੀ ਪਾਉਣਾ ਇੱਕ ਸੋਰੀ ਚੱਲ ਬੋਸ ਸੇਕਾ ਸੇਕਾ ਚੱਲ ਉਹ ਜਾ ਦੇਖੋ ਜੀ ਇਹ ਹੁਣ ਸਾਡਾ ਭੈਣ ਤੇ ਭਰਾਓ ਇਹ ਹੁਣ ਸਾਡੇ ਟਮਾਟਰਾਂ ਦਾ ਪੇਸਟ ਬਣ ਗਿਆ ਪਤਾ ਨੀ ਲੱਗਾ ਕਿ ਬੋਈ ਵਾਲੇ ਟਮਾਟਰ ਹਾਂਜੀ ਮੇਥੀ ਮਾਮਾ ਆਈ ਜੀ ਆਈ ਮਸਾਲਾ ਸੜਨ ਲੱਗ ਪਿਆ ਇਹ ਦੇਖੋ ਜੀ ਤੇਰਾ ਮਸਾਲੇ ਦਾ ਕਿਆ ਖੂਬਸੂਰਤ ਕਲਰ ਹੈ ਮਸਾਲਾ ਵੈਸੇ ਖਾਇਆ ਜਾ ਸਕਦਾ ਹੈ ਵਾਈਟ ਚਾਵਲੋਂ ਕੇ ਸਾਥ ਹੋਏ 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 ਮੇਰੇ ਮੂੰਹ ਚ ਪਾਣੀ ਆ ਗਿਆ ਮੈਂ ਕਿੰਨਾ ਰਹਿਗੇ ਮੈਂ ਚਾਵਲ ਨਾ ਪਕਵਾ ਲਈ ਮੇਰਾ ਪਰਾ ਆਇਆ ਜੇ ਤੁਸੀਂ ਵੀ ਨਾ ਮੇਥੀ ਨਾਲ ਪੱਕ ਜਾਏ ਜੇ ਸੁੱਟੋ ਪਾਣੀ ਥੋੜਾ ਨੁਚੜਨ ਦੇ ਪਾਣੀ ਨੁਚੜਨ ਦੇ ਜ਼ਰਾ ਸੁਣੋ ਬਸ ਤੇ
ਯਾਰ ਮੈਂ ਕਿਹਾ ਸੀ ਉਹ ਬੋਲਦਾ ਜਿੰਨਾ ਕਰਦੇ ਤਲਹਾਨਾ ਵੀ ਉਹ ਕਾੜਾ 100 ਕਿਲੋਮੀਟਰ ਸੜਕ ਦੇ ਕਿਨਾਰੇ ਕੱਢ ਕੇ ਲੱਗਾ ਰਵੇ ਤੇਰਾ ਲੈ ਕਾੜਾ 100 ਕਿਲੋਮੀਟਰ ਚੱਲ ਮਾਮਾ ਪਰੇ ਪਾਣੀ ਮੈਂ ਥੋੜ੍ਹਾ ਜਿਹਾ ਡੱਬੇ 'ਚ ਪਾ ਕੇ ਦੇਣੀ ਹਾਂ ਮੈਂ ਆਲੂ ਇਹਦੇ 'ਚ ਖਾ ਲਾਂ ਲਓ ਜੀ ਅਸੀਂ ਇਹ ਮੇਥੀ ਜਿਹੜੀ ਹੈ ਹੁਣ ਭੁੰਨ ਰਹੇ ਹਾਂ ਓਇਲ ਦੇ ਵਿੱਚ ਅਤੇ ਹਾਲੀ ਇਹ ਥੋੜ੍ਹਾ ਜਿਹਾ ਹੋਰ ਪਾਣੀ ਛੱਡੇਗੀ ਕਿਉਂਕਿ ਇਹ ਸੁੱਕੇਗੀ ਫਿਰ ਇਹਦੇ ਨਾਲ ਗੱਲ ਤੈਅ ਹੋਏਗੀ ਕਿ ਭਲਾ ਅੱਗੇ ਕੀ ਕਰਨਾ ਢੱਕਣ ਦਿਓ ਇਹਦੇ ਉੱਤੇ ਉਹ ਦੇਖੋ ਜੀ ਸਾਡੀ ਕੜਾਹੀ ਬਸ ਬਸ ਸਰ ਚੈੱਕ ਕਰੋ ਆਪ ਸਮਝ ਲਓ ਠੰਡਾ ਕਰ ਇਹ ਮਸਾਲਾ ਕੈਸਾ ਬਣਿਆ ਵਾਹ ਵਾਹ ਚੈੱਕ ਕਰ ਬਸ ਟਮਾਟਰ ਢੂੰਡ ਕੇ ਦੇਖੋ ਵਾਲਾ ਟਮਾਟਰ ਕਿੱਧਰ ਗਿਆ ਬਾਤ ਹੈ ਸਾਲਾ ਮਜ਼ਾ ਆਈ ਯਾਰ ਬੱਚਾ ਹੈ ਨਾ ਬੱਚੇ ਵਰਗਾ ਹੈਗਾ ਹੁਣ ਕੀ ਕਰੇ ਵਿਚਾਰਾ ਸਾਨੂੰ ਰੱਖ ਹੀ ਲਿਆ ਉਹਨੇ ਲੇਕਿਨ ਹੁਣ ਅਸੀਂ ਪਿੱਛਾ ਨੀ ਛੱਡਣਾ ਇਹਦਾ ਅਸੀਂ ਤਕਰੀਬਨ 10 ਮਿੰਟ ਹੋਣੇ ਨੂੰ ਦਮ ਤੇ ਦਿੱਤੇ 10 ਮਿੰਟ ਜਾਣਾ ਦਮ ਤੇ 10 ਮਿੰਟ ਚਲੋ ਮੈਂ 10 ਮਿੰਟ ਉਹ ਚੰਡਾ ਮਾਰ ਲੈ ਲਓ ਜੀ ਇਹ ਸਾਡੀ ਤਕਰੀਬਨ ਭੈਣ ਤੇ ਭਰਾਓ ਅਸੀਂ 35-40 ਮਿੰਟ ਜਿਹੜਾ ਨਾ ਮੇਥੀ ਨੂੰ ਭੁੰਨਿਆ ਇਹ ਸਾਡੀ ਹੋ ਗਈ ਭੁੱਜੀ ਆਲੂ ਅਸੀਂ ਹਾਫ ਜੇ ਉਬਾਲੇ ਇਹ ਸਾਡੇ ਆਲੂ ਵਿੱਚ ਆ ਗਏ ਇਹ ਹੁਣ ਅਸੀਂ ਆਲੂ ਤੇ ਮੇਥੀ ਅਸੀਂ ਦੋਵੇਂ ਭੁੰਨਣੇ ਨੇ ਲੱਕੜ ਦੀ ਤਲਵਾਰ ਲੈ ਕੇ ਫਿਰੀ ਜਾ ਰਹੇ ਇੰਤਖਾਬੀ ਨਿਸ਼ਾਨ ਆ ਤੂੰ ਮੇਥੀ ਬੇਲੀ ਆਲੂ ਕੋ ਵੀ ਰੰਗ ਬਦਲ ਲਓ ਜੀ ਅਸੀਂ ਇਹ ਤਕਰੀਬਨ ਹਲਕੀ ਆਂਚ ਕਰਕੇ ਅਤੇ 10 ਮਿੰਟ ਦਮ 'ਤੇ ਰੱਖਾਂਗੇ ਤਾਂ ਕਿ ਸਾਡੇ ਆਲੂ ਗਲ ਜਾਣ ਅਤੇ ਇਹਦੇ ਚੱਕਣ ਕਿੱਥੇ ਇਹਦਾ ਉਦੋਂ ਅਸੀਂ ਪਹਿਲੇ ਫਰਾਈ ਕਰ ਲਏ ਸੀ ਥੋੜ੍ਹੇ ਜਿਹੇ ਇਸ ਕਰਕੇ ਹਾਂਜੀ ਤਕਰੀਬਨ ਸਾਡੀ ਰੈਡੀ ਹੈ ਅਤੇ ਮੈਂ ਕਹਿੰਦਾ ਬਾਅਦ ਸਰਦੀ ਹੋ ਰਹੀ ਹੈ ਬੱਚਿਆਂ ਨੂੰ ਵੀ ਭੁੱਖ ਲੱਗੀ ਹੈ ਅਤੇ ਚਲੋ ਅੰਦਰ ਦਸਤਰਖਾਨ 'ਤੇ ਮਿਲਦੇ ਹਾਂ ਇੱਕ ਚੀਜ਼ ਕੋ ਇਹ ਵੀ ਅਗਰ ਆਪ ਦਿਖਾ ਲਓ ਨਾ ਆਵਾਮ ਕੋ ਬਸ ਮੈਨੂੰ ਲੱਗਦਾ ਤੇਰਾ ਦਿਲ ਕਰ ਰਿਹਾ ਇਹ ਦੇਖੋ ਜੀ ਬਸ ਤੂੰ ਤਾਂ ਨਹੀਂ ਖਾਏਗਾ ਮੈਂ ਹੀ ਖਾਵਾਂਗਾ ਦੇਖੋ ਜੀ ਕੋਈ ਟਮਾਟਰ ਕੋਈ ਚੀਜ਼ ਭੈਣ ਭਰਾਓ ਨਜ਼ਰ ਆ ਰਹੀ ਤੁਹਾਨੂੰ ਓਕੇ ਜੀ ਚਲੋ ਦਸਤਰਖਾਨ ਤੇ ਲਓ ਜੀ ਭੈਣ ਤੇ ਭਰਾਓ ਅਸੀਂ ਆ ਗਏ ਦਸਤਰਖਾਨ ਤੇ ਇਹ ਵੇਖੋ ਜਰਾ ਚੋਪੜੀਆਂ ਰੋਟੀਆਂ ਤੇ ਇੱਕ ਇੱਕ ਜੀ ਸਾਡੀ ਆਲੂ ਜਿਹੜੀ ਕਿ ਮੈਨੂੰ ਮੇਰੇ ਮੂੰਹ ਚ ਪਾਣੀ ਆਈ ਜਾ ਰਿਹਾ ਇਹ ਆਏਗਾ ਜੀ ਸਾਡਾ ਥੋੜਾ ਜਿਹਾ ਦੇਸੀ ਘਿਓ ਮਾਮਾ ਹਾਂਜੀ ਭੁੱਲੀ ਕਿਤੇ ਆ ਗਿਆ ਇਹ ਦੇਖੋ ਸ਼ੁਰੂ ਕਰੋ ਹਾਏ ਹਾਏ ਭਾਈ ਸੁਭਾਨ ਇਸ ਤੇ ਮੇਰੀ ਬੜੀ ਦੇਰ ਸੇ ਨਜ਼ਰ ਥੀ
जब से ही तैयार हो रहा था। बाकी बोल मेरे को ले आओ जी माना जी। क्या बात है, यार सुभान अल्लाह यार। मैं कहना हां बोली माने पालो पालो अरे देसी गुई पाओ। क्या बात है उस्ताद जी, भाई सुभान अल्लाह माशाल्लाह। मैं कहना यार मामा जिंदगी इनकी आलू मेथी नहीं खाती। हाँ जी आवाज नहीं निकली सुन के आवाज तुसी समझो मैं गुंगा स्टाफ पे हां। बोस नु लगता है बैरिस्टर स्टाफ पे। वाह तेनू नहीं गया वो बासर नु गया पुली। हां जी भाई थोड़ा देसी घ्यो चम्मच इधर भी पा दे। बॉस एक एक मेरे कहन ते आ देसी घ्यो एक मेरे कहन ते आ। वाह ना मूली तो लाओ जाओ यार। भाई मैं कहना वा कि क्या खूबसूरत आलू मेथी बनी, खास करके साढ़े जेड़े हड़ताल ने लेकिन नमक मिर्चा मसाले प्याज च फर्क है। बस तो उधर वे यार बोस साहब मेथी ने ज्यादा देसी घ्यो पा ली उन्हें। इतना देसी घ्यो हां देखो बोस हूं तो मान ली नहीं वो आता पावे ना जेरी घर जाके चीजें पूरियां होना। मेनू वाकई कोई समझ नहीं लग रहे। बहुत सुभान अल्लाह मेथी बनी भाई। मैं चिकन वाले पास जा ही नहीं रहा, लगो भी मैं ही बनाऊं। हल्का हल्का आओ ਲਗਦਾ ਬਹੁਤ ਤੇਰੇ ਕਾਲਾ ਦਾ ਫੋਨ ਆਇਆ ਕਿ ਸਾਨੂੰ ਆ ਕੇ ਉਡਾ ਉੱਥੇ ਨੌਕਰੀ ਕਰਦਾ ਨਾ ਕਾਲਾ ਨਾਲ ਮੀਟਿੰਗ ਹੈਗੀ ਜੀ। ਮੈਂ ਰੋਟੀ ਤੁਸੀਂ ਇਹ ਦੇਖੋ ਨਾ ਇਹ ਤਰੀ ਹੈਗੀ ਹੈ, ਯਾਨੀ ਕਿ ਇਹ ਦੇਖੋ ਆਇਲ ਹੈਗਾ ਵਿਆ ਤੇ ਅਸੀਂ ਕਿੰਨਾ ਕੁ ਭੁੰਨੇ ਆ ਇਹਨੂੰ। ਮੇਥੀ ਨੂੰ ਭੁੰਨਣਾ ਹੀ ਪੈਣ ਦੇ ਭਰਾ ਕੰਮ ਹੈ ਯਾਰ। ਮੈਨੂੰ ਦੇਸੀ ਘੀ ਦਿਓ ਥੋੜ੍ਹਾ ਮਾਣੇ। ਭੁੱਲੀ ਤੇਰੀ ਬਾਤ ਨਹੀਂ ਨਿਕਲ ਰਹੀ। ਮੈਂ ਤੈਨੂੰ ਇਹ ਕਹਿਣਾ ਸੀ ਕਿ ਦੇਸੀ ਘਿਓ ਚੁੱਕੇ ਰੱਖ ਲਾ ਕੇ ਦੋ ਭਾਏ। ਮੈਂ ਕਿਹੋ ਨਾ ਮਾਰ ਦੇਣ ਇਧਰੋਂ नहीं मजा नहीं आ रहा। बड़ा देसी घ्यो लाजमी मेथी मूंगरे पालक ना छेड़ो तो? वो क्यों हम बिजी बहुत बोस सुखियां भी मंगाई है चोपड़ियां फड़ी जान बस गुमे। ਤੁਸੀਂ ਕਿਹਾ ਤੁਸੀਂ ਕਿ ਤੇਰੀ ਆਵਾਜ਼ ਨਹੀਂ ਨਿਕਲਣੀ ਖਾਣ ਤੋਂ ਬਾਅਦ ਬਾਕੀ ਨਹੀਂ ਨਿਕਲ ਜੈ ਹੋ ਜੀ ਆਲੂ ਮੇਥੀ ਬਸ ਤੇ ਬਾਕੀ ਆਵਾਜ਼ ਨਹੀਂ ਨਿਕਲਣੀ ਹੈ। ਮਾਮਾ ਬਸ ਤੇਰੀ ਬਾਜ ਚਲ ਜਾ ਮੈਂ
ਮੈਂ ਨਾ ਸਹੀ ਦੱਸਾਂ ਇੱਕ ਰੋਟੀ ਖਾਣਾ ਇੰਨਾ ਦੇਸੀ ਘਿਓ ਖਾ ਰਹੇ ਨੀ ਸੁਬਾ ਕੁੱਤੇ ਨਾ ਧੋ ਰਹੇ ਖਾਈ ਸਹੀ ਕਿਆ ਤੇਰ ਨਾ ਹੈਗੀ देसी घ्यो इन जी भैन दे भराओ अपने घर मजे मजे के खाने बनाओ आप भी खाओ अपने बच्चों ने भी खुआओ अपने वड्डियां भी खुआओ ते असीं इजाजत चाहवांगे हरा साहब अपनी दुआवें याद रखना असीं सारे अपनी दुआवें याद रखांगे अल्लाह हाफिज़।